ਜਿੰਨਾ ਚਿਰ ਸਾਡਾ ਟਾਈਮ ਨਹੀਂ ਹੁੰਦਾ ਚਾਹੇ ਹਾਥੀ ਲੰਘ ਜੇ, ਜਦੋਂ ਸਾਡਾ ਟਾਈਮ ਆ ਗਿਆ ਪੁੱਤ ਪੱਤਾ ਨਹੀਂ ਹਿੱਲਣ ਦਿੰਦੇ। ਉਹ ਗੱਲ ਹੈ। ਸਾਡੇ ਥੱਲੇ ਗੱਡੀ ਲਿਸ਼ਕਾਈ ਪਈ ਐ, ਲੋਕਾਂ ਦੀਆਂ ਨਜ਼ਰਾਂ 'ਚ ਆਈ ਪਈ ਐ, ਮੁੱਢ ਤੇ ਆ ਮਹਿੰਗੀ ਗੱਡੀ ਲਾਈ ਫਿਰਦੇ, ਜੋਈ ਕਿੰਨਿਆਂ ਦੀ ਅੱਟ ਨੇ ਕਮਾਈ ਪਈ ਐ। जाते जाते कहता है एक दफा